स्वागत है किसान वीरों तुहाडा अपने यूट्यूब चैनल ढिलो डेयरी फार्म बरनाला दे विच। सो जिहड़े किसान वीर अपने इस चैनल ते पहली बार वीडियो देख रहे हैं उन्होंने रिक्वेस्ट आ कि अपने यूट्यूब चैनल नूं सबसक्राइब कर लियो। सो किसी भी वीर ने इदां दी ऐड करवाउणी होवे तां तुसीं मेरे नाल कॉन्टैक्ट कर सकते हो। मेरा मोबाइल नंबर है 84 270 19 817। सो अज्ज दी वीडियो विच आपां तुहानूं 4 भेड़ां ते 3 झोटियां तिन्ने ताज़ियां सूईयां होईयां व्यापार दा काम आ सिद्धू डेयरी फार्म करनाला तों आपां वीडियो कवर करदे हां। अगे वीरों को 20-20, 15-15 नग गाइया उपलब्ध रहिंदियां सीगियां ते हुण काम गावां दा काम दुबारा स्टार्ट हो चुकिया। टॉप क्लास ते क्रॉस वी ते HRV हर तरह दी गाइया खरीद लई तुसीं पहुँच सकदे हो। वीरों को 4 भेड़ां दिखावांगे ते अगे नीली रावी दी पलून कट्टी ताज़ी सूई सवाई ते आ आ गईआं पलून झोटियां, तिन्ने पलून झोटियां। पहला सूआ सूईयां वी आ चंगीआं जात पात वालीआं झोटियां, इह ब्रीडिंग वालीआं झोटियां हैगीआं। 2-2 सूए 3-3 सूए पी के दुध अगे बेचण वालीआं चीज़ां हैगीआं। 3 झोटियां ते 4 बेड़ा। पहला आप दिखाने बेड़ा सूनू ये बिच है कुछ सूईया भी है कुछ है गबड़ा। तो अगे करते वीर ना गलबात। सत श्रीकाल भाई। सत श्रीकाल भाई। हाँ जी वीरे, नाम एड्रैस बोलिए अपना। नाम मेरी कुलदीप सिंह, बड़े भरा का नाम राजू आ, सिद्धू डेयरी फार्म कलाला अपना फार्म का नाम गा। ठीक है। मोबाइल नंबर 94782-63-963। ठीक है। 94784-48-224। ठीक है। हाँ वीरे, 5 के दिन पहला छोटे आप मैं कहना 8 गाने 10 नाग दिखाए थे। हाँ 11 नाग से। ठीक है। दो पुरानी ते एक नवी आ गई उन्हें। बाकी तेरे रेट जाए सीगे जमा फिर सोड सप्पा करता सी मान तान आपा मेरे बारे मान लो ही जहां सोड ही करी सीगी बस जिन्ने ने मुल्ल करे सी तो सोड ही हुई है किसी नु 1000 किसी नु 500 ते अज फिर 2000 वध करनी थोड़ा जा क्योंकि फिर मेनू लांबे दंदे आ भाई ओ फिक्स ही करी जांदे आ। हां जी हां। ठीक है। निकले मेरे जेड़े अपनी वीडियो देखदे आ अपना चैनल भी देखदे आ ना। ठीक है। वाली सपोर्ट अपनी तुसी अपनी वीडियो कवर करदे आ अपना भी आपा रेट जाए करदे आ। नहीं बहुत वधिया गल आ रेट। सो एक वीर आपा किसान वीरों नु भी गल कहने जदों रजैज रेट मंगया हुंदा तो वो यही नहीं गल भी आप 80 मांग लिया तो 60 दे दो क्योंकि जो आप भी घरों पशु तुम भी बेचते हैं पहला 1,00,000 तो 1,25,000 मांगते फिर जाके पशु घट तो घट 20 बंद दिखा के फिर बेचते जो व्यापार का काम होंगे तमन्ना बेचनी होंगी क्योंकि 8-7 नाग आ तो बेच के मन के चलो अगले होंगे भी होर पशु खरीदा आप 2,000-3,000 का मार्जन रह गया। कॉम्पीटिशन का जमाना चलता अज के टाइम के पुरानिया गल् व्यापार वाले चक्या गई नवा सिस्टम तो नवे ही रवाज आ हुण चलते। तो जी पहले नंबर वाली बैठ देखते पे सोहनी सुनखी तो यह चब कड़ी फिर है सूआ कि सूंदी है। तो दंदो कि फिर यह ठीक है। तो लेवा लूवा तो कर्म वाली बहुत चंगा ली फिर है। दुध कि दे दो भाई तेरे हिसाब न ठीक है। नहीं लेवा लूवा तो खैर बहुत चंगा ए दस दिन सून च पे आ 35 लीटर मन के लै लिया अगला। हाँ जी हाँ वीरे, अगे हुण सर्दी आ रही है। ठीक है। वधिया सारा मेहनत करूगा वधिया सेवा होगी 40 भी ढक सकदी आ बाकी बॉडी स्ट्रक्चर ਦੀ ਦੇਖ ਲੋ ਪੂਰੇ ਨੀ ਲੰਬੀ ਲਿਆਓ ਬਾਹਰ ਨੂੰ ਲਿਆਓ ਫਿਰ ਇਹਨੂੰ ਲੋ ਵੀਰੋ ਪਹਿਲੇ ਨੰਬਰ ਤੇ ਆਪਾਂ ਨਗੀਨੇ ਤੋਂ ਕੰਮ ਸ਼ੁਰੂ ਕਰਤਾ ਥਣ ਲੇਵਾ ਤੇ ਬਾਡੀ ਸਟਰਕਚਰ ਪਹਿਲਾ ਮੇਨ ਚੀਜ਼ ਇਹ ਦੇਖੋ ਕਿ ਵੀਰ ਕਹਿੰਦੇ ਰੇਟ ਬਾਲਾ ਕਰੀ ਜਾਂਦੇ ਆ ਆ ਜਿਹੜੀ ਤਾਂ ਚੀਜ਼ ਦੇਖਦੀ ਆ ਤੁਹਾਨੂੰ ਇਹ 5-7 ਹਜ਼ਾਰ ਵੱਧ ਹੁੰਦਾ ਘੱਟ ਨਹੀਂ ਹੁੰਦਾ ਕਿਉਂਕਿ ਇਹ ਚੀਜ਼ ਬਰੀਡ ਦੇ ਵਿੱਚ ਆ ਗਈ ਜਦੋਂ ਆਪਾਂ ਪਸ਼ੂ ਸੇਲ ਕਰਨਾ ਹੈਗਾ ਬਿਊਟੀ ਵਗੈਰਾ ਹੁੰਦੀ ਆ ਤੇ ਬਿਊਟੀ ਨਾਲ ਪਸ਼ੂ ਐ ਮੈਂ ਕਿਹਾ ਚਲੋ 5-10 ਹਜ਼ਾਰ ਵਿਕਰੀ 'ਚ ਅੱਗੇ ਰਹਿੰਦਾ ਹੁੰਦਾ। ਫੇਸ ਕੁਆਲਿਟੀ ਵਗੈਰਾ ਦੇਖੋ ਕੋਈ ਲਿੱਸਾ ਪਣ ਨਹੀਂ ਕੋਈ ਲੰਗ ਨਹੀਂ ਕੋਈ ਸੰਗ ਨਹੀਂ ਇਹਦੇ ਫੇਸ ਕੁਆਲਿਟੀ ਚੰਗੀ ਆ ਪੂਰੀ ਜਾਤ ਪਾਤ ਵਾਲੀ ਆ ਤੇ ਅੱਜ ਆਪਾਂ ਨਵਾਂ ਸੀਜ਼ਨ ਸਟਾਰਟ ਹੋਣ ਤੋਂ ਬਾਅਦ ਮੰਨ ਕੇ ਚੱਲੋ ਆ ਹੁਣ ਗਾਂਜਾਂ ਦਾ ਕੰਮ ਸਟਾਰਟ ਹੋ ਗਿਆ ਬਹੁਤ ਸੁਨੱਖੀ ਵਿਆਹ ਵੀਡੀਓ ਕਵਰ ਕਰਦੇ ਪਏ ਹਾਂਗੇ। ਤੇ ਵੀਰੇ ਭਾਅ ਫਿਰ ਇਹਦਾ ਕੀ ਕਰਨਾ ਆਪਾਂ दूजा सुनी आ दुध 34-35 34-35 चंगी गौर वाला होए तां वध भी पा दूगी पर यह नहीं गल भी 25-27 जिहड़ी निकलूगी 30 तों बाहर वाली वेहड़ी आ इह सीगी पहले नंबर ते। हाँ जी वीरे, दूजे नंबर आप जी बच्छी देखते पे हाँ ये पलून सूई लगती है मैं तो है ना दो दंद बच्चा विषय की है ठीक है। तो सुनखी सुनखी बहुत ज्यादा दुध फिर भीरे कि
ਬੋੜਾ ਕਿਲੋ ਨਿਬੜੂ ਜਮਾ ਹਾਂ ਹਾਂ ਮੇਰੇ ਅੱਜ ਇਹਨੂੰ ਤੀਜਾ ਦਿਨ ਸੂਈ ਨੂੰ ਆ ਆ ਨਾੜੂਆ ਨਾਲ ਆ ਬੱਚੇ ਦੇ ਸਰ ਠੀਕ ਹੈ ਜੇਰ ਵਗੈਰਾ ਵਧੀਆ ਪੈ ਗਈ ਹਾਂ ਮੇਰੇ ਜੇਰ ਓਕੇ ਠੀਕ ਹੈ ਤੇ 15 ਕਿਲੋ ਬੋੜਾ ਫਿਰ ਦੁੱਧ ਚੰਗਾ ਪਾ ਦੂ ਇਹਦਾ ਦੁੱਧ ਵੀਰੇ ਹਾਂ ਆਰਾਮ ਦੇ ਨਾਲ 20 ਪਾਉਗੀ ਠੀਕ ਹੈ ਮੇਰੇ ਹਿਸਾਬ ਨਾਲ 20 ਤੋਂ ਬਾਹਰ ਦੇਣਾ ਚਾਹੀਦਾ ਕਿਉਂਕਿ 15 ਕਿਲੋ ਸਟਾਰਟਿੰਗ ਹੈ ਹਾਂ 20 ਤੋਂ ਬਾਹਰ ਨਹੀਂ ਜਾਂਦਾ ਠੀਕ ਹੈ ਠੀਕ ਹੈ ਜੇ ਮੰਨ ਕੇ ਚੱਲ ਆਪਾਂ ਕਰੂਣ ਬੱਚੀ ਆ ਗਈ ਠੀਕ ਹੈ ਤੇ ਹੁਣ ਫਿਰ ਬੋੜੇ ਚ ਜਮਾ ਖਾਲੀ ਆ ਹਾਂਜੀ ਹਾਂ ਠੀਕ ਹੈ ਢੋਰ ਦੇ ਮੜਾ ਜਾਂ ਔਲ ਜੀ ਕਰਦੀ ਹੈ ਖੁੱਲੀ ਫਿਰਦੀ ਹੈ ਲੱਗ ਜਾਏ ਕਿਦੋਂ ਇਹ ਠੀਕ ਹੈ ਸੋ ਲੇਵਾ ਦੇਖੋ ਸ਼ਾਮ ਦਾ ਟਾਈਮ ਆ ਜਮਾ ਚਵਾਈ ਹੋਣ ਵਾਲਾ ਟਾਈਮ ਹੀ ਆ ਤੇ ਡੰਗ ਤੇ ਬੈਠ ਆਏ ਥੱਲੇ ਥੱਬੇ ਲਾਈ ਫਿਰਦੀ ਹੈ ਕੱਦ ਜ਼ਰੂਰ ਮੀਡੀਅਮ ਜਾ ਪਰ ਲੇਵੇ ਦੀ ਬਾਹਲੀ ਸਾਫ਼ ਸੁਥਰੀ ਆ ਨਾੜਾ ਦੇਖੋ ਜਮਾ ਕੰਡਿਆਂ ਵਾਲੀ ਤਾਰ ਦੀ ਬਾੜ ਕਰੀ ਹੁੰਦੇ ਜਿਵੇਂ ਉਸ ਤਰ੍ਹਾਂ ਦੇ ਨਾੜਾ ਲਈ ਫਿਰਦੇ ਆ ਥੱਲੇ ਇਹ ਪੂਰਾ ਸਾਫ਼ ਸੁਥਰਾ ਲੇਵਾ ਗਾ ਅਗਲੇ ਪਿਛਲੇ ਥਣਾਂ 'ਚ ਗੈਪ ਬਹੁਤ ਚੰਗਾ ਅਤੇ ਨਾੜਾ ਦੀ ਗੁੰਦੀ ਵੀ ਹੈ ਜਮਾ ਤੁਸੀਂ ਦੇਖ ਸਕਦੇ ਹੋ ਕਿਆ ਪਤਾ ਜਮਾ ਸਿਰ ਦੇ ਵਾਲਾਂ ਵਾਲਾ ਕੰਮ ਹੀ ਇਹਦੇ ਤਾਂ ਹਾਂਜੀ ਵੀਰ ਭਾਅ ਫਿਰ ਆਪਾਂ ਕੀ ਰੱਖਿਆ ਇਹਦਾ ਭਾਅ ਵੀਰੇ 75,000 ਮੁੱਲ ਕਰਦੇ ਆ ਮਾੜੀ ਮੋਟੀ ਸ਼ੂਟ ਸੱਪਾ ਹੋਊਗਾ ਹਾਂ ਵੀਰੇ ਗੈਸ ਕਰਦਾ ਇਹ ਗੱਲ ਠੀਕ ਆ 75,000 ਭਾਅ ਕੀਤਾ ਅਤੇ ਬੈਡ ਬਹੁਤ ਸੁਨੱਖੀ ਆ ਅਤੇ ਐਂ ਮੰਨ ਕੇ ਚੱਲੋ ਵੀ ਘਰੇ ਖੜੀ ਜਜਣ ਵਾਲੀ ਚੀਜ਼ ਆ ਸੋ ਕੁਆਲਿਟੀ ਜਮਾਂ ਇਹ ਨਹੀਂ ਗੱਲ ਵੀ ਰਿਸ਼ਤੇਦਾਰ ਆ ਕੇ ਕਹਿਣਗੇ ਤੁਸੀਂ ਆਹ ਲੈ ਕੇ ਆਏ ਤਾਂ ਦੇਖਿਆ ਕਰਨਗੇ ਰਿਸ਼ਤੇਦਾਰ ਕਿਉਂਕਿ ਚੰਗੀ ਆ ਸੁਨੱਖੀ ਆ ਪਸ਼ੂ ਕਿਉਂਕਿ ਪਸ਼ੂ ਸੁਨੱਖਾ ਹੋਵੇ ਤਾਂ ਆਪਾਂ ਨੂੰ ਪਤਾ ਵੀ ਵਿਕਰੀ 'ਚ ਵਧੀਆ ਹੁੰਦਾ ਜਾਂ ਆਪਾਂ ਲਾਈ ਨਖੱਤੀ ਲੈਂਦੇ ਹਾਂ ਗੱਲੀ ਅਤੇ ਫਿਰ ਉਹ ਵਿਕਰੀ ਦੇ ਵਿੱਚ ਜ਼ਿਆਦਾ ਥੱਲੇ ਲੈ ਜਾਂਦੀ ਆ ਅਤੇ ਫਿਰ ਤੀਜੇ ਨੰਬਰ 'ਤੇ ਫਿਰ ਆ ਗਈ ਹੁਣ ਥੋੜ੍ਹੀ ਜਿਹੀ ਕਰਾਓ ਹੈ ਨਾ ਠੀਕ ਹੈ ਸੂਆ ਦੂਜਾ ਹੈ ਨਾ ਇਹ ਠੀਕ ਆ ਤੀਜਾ ਸੂਆ ਬੱਚਾ ਕੀ ਆ ਠੀਕ ਆ 15 ਕਿਲੋ ਜਮਾਂ ਤਿਆਰ ਆ ਤੇ ਦੇ ਦੂ 18 ਤੱਕ ਠੀਕ ਹੈ ਸੂਰ ਚਵਾਈ ਦਾ ਟਾਈਮ ਆ ਜਮਾਂ ਬਹੁਤ ਸੋਹਣੀ ਵੀਰ ਕਹਿੰਦਾ ਡੰਗ ਦੇ ਬਣਦੀ ਆ ਬੈਡ ਤੇ ਨਾਲਾ ਨੂੜਾ ਚੰਗੀਆਂ 15 ਕਿਲੋ ਦੁੱਧ ਬਹੁਤ ਜ਼ਿਆਦਾ ਵੀਰੇ ਚਵਾਈ ਚੁਈ ਇਹੋ ਜੀ ਲੱਗੀ ਆ ਠੰਡੀ ਬੜੀ ਜ਼ਿਆਦਾ ਠੀਕ ਹੈ ਕਿਆ ਪਤਾ ਥਣ ਜੇ ਦੇਖ ਕੇ ਮੇਰਾ ਚੋਣ ਜੀ ਕਰਿਆ ਇਹਨੂੰ ਧਾਰਾਂ ਧੂਰਾਂ ਮਾਰ ਲਿਆ ਮੋਟੀ ਪੂਰੀ ਪੋਲੀ ਠੀਕ ਹੈ ਧਾਰਾ ਪੂਰੀ ਸੁਨੱਖਿਆ ਪੂਰੀ ਵਧੀਆ ਕਿਆ ਬਾਤਾਂ ਸਰ ਚਵਾਈ ਦੇਖ ਸਕਦੇ ਬਹੁਤ ਸੋਹਣੀ ਚਵਾਈ ਜਮਾ ਹੈ ਕਿਆ ਬਾਤਾਂ ਪੂਰੀ ਸਾਫ਼ ਸੁਥਰੀ ਮੈਂ 4 ਫੁੱਟ ਪਿੱਛੇ ਬੈਠਾ ਉੱਤੇ ਸਿੱਟੇ ਪਈ ਜਾਂਦੇ ਦੁੱਧ ਦੇ ਬਸ ਠੀਕ ਆ ਵੀਰੇ ਸੋ ਦੁੱਧ ਇਹਦਾ ਹੁਣ ਮੇਰੇ ਹਿਸਾਬ ਨਾਲ 4-5 ਦਿਨ ਹੋ ਗਏ ਬਸ ਬੋੜੇ 'ਚੋਂ ਨਿਕਲ ਚੁੱਕੀ ਹੈ ਇਹ ਅਤੇ ਵੀਰੇ ਬੋੜੇ 'ਚੋਂ ਸਾਫ਼ ਆ ਜਮਾਂ ਕਰੀ ਵੀ ਠੀਕ ਹੈ ਦੁੱਧ ਚੰਗਾ ਦੇ ਦੂਗੀ ਜਮਾਂ ਬਹੁਤ ਸੋਹਣੀ ਸਾਫ਼ ਸੁਥਰੀ ਹੈ ਅਤੇ ਅੱਗੇ ਵੀਰੇ ਗੱਲ ਕਰਦੇ ਹਾਂ ਫਿਰ ਚੌਥੇ ਨੰਬਰ 'ਤੇ ਆ ਗਈ ਬੱਚੀ ਦੂਜਾ ਸੂਆ ਸੂਈ ਹੈ ਅਤੇ ਕੱਲ੍ਹ ਹੀ ਸੂਈ ਹੈ ਬੱਚਾ ਇਹਨੇ ਕੀ ਦਿੱਤਾ ਠੀਕ ਆ ਬੱਚੀ ਵੀ ਪਿਆਰੀ ਹੈ ਹੁਣ ਬੱਚਿਆਂ ਦਾ ਮੁੱਲ ਪੈਣਾ ਬੱਚੀਆਂ ਘੱਟ ਬਹੁਤ ਗਈਆਂ ਹੁਣ ਠੀਕ ਹੈ ਇਹ ਵੀ ਜਿਹੜਾ ਵੀਰ ਲੈ ਗਿਆ ਸਾਂਭ ਲਵੇ ਇਹਨੂੰ ਅਤੇ ਦੁੱਧ ਵੀਰੇ ਕਿੰਨਾ ਹੈਗਾ ਹੁਣ ₹70,000 ਰੁਪਇਆ ਮੁੱਲ ਆ ਤੇ ਦੁੱਧ ਵੱਧ ਤੋਂ ਵੱਧ ਕਿੰਨਾ ਦੇ ਦੂ ਇਹ ਮਾਲਕ ਦੱਸਦੇ ਠੀਕ ਹੈ ਦੇ ਦੂ ਫਿਰ 21-22 ਕਿਲੋ ਇਹਦਾ ਸੁਭਰੋ ਚੌਥੇ ਨੰਬਰ ਵਾਲੀ ਸੂਈ ਸਵਾਈ ਮਗਰ ਬੱਚੀ ਆ ਅਤੇ ਲੇਵਾ ਟੋਕਰੇ ਜਿਹੜਾ ਚੱਕੀ ਫਿਰਦੇ ਆ ਥੱਲੇ ਸ਼ਾਮ ਦਾ ਟਾਈਮ ਆ ਬੋੜੇ 'ਚੋਂ ਹਲੇ ਖਾਲੀ ਕਰੀ ਨਹੀਂ ਕਿਉਂਕਿ ਕੱਲ੍ਹ ਹੀ ਸੂਈ ਆ ਤਾਜ਼ੀ ਇਹ ਅਤੇ ਕਿਉਂਕਿ ਦੂਜਾ ਸੂਆ ਆ ਜਦੋਂ ਪਸ਼ੂ ਥੋੜ੍ਹਾ ਖਾਲੀ ਘੱਟ ਕਰਨਾ ਪੈਂਦਾ ਹੁੰਦਾ ਮਿਲਕ ਫੇਵਰ ਤੋਂ ਥੋੜ੍ਹਾ ਡਰ ਲੱਗਦਾ ਰਹਿੰਦਾ ਹੁੰਦਾ ਠੀਕ ਹੈ ਅਤੇ ਥੱਲੇ ਥਣ ਦੇਖੋ ਇਹਦੇ ਪੂਰੀ ਠੰਡੀ ਹੈ ਪੂਰੇ ਗੈਪ 'ਤੇ ਥਣ ਲੱਗਿਆ ਹੋਇਆ ਚਾਰੇ ਥਣ ਪੂਰੇ ਗੈਪ 'ਤੇ ਠੀਕ ਠੀਕ ਚਲੋ ਲੈ ਜਾਓ ਜੀ ਇਹ ਸੀਗੀ ਚੌਥੇ ਨੰਬਰ ਵਾਲੀ ਸੁਰ ਧਾਰਾਂ ਬਸ ਨੂੰ ਇਹਦੇ ਹੀ ਮਾਰ ਕੇ ਦਿਖਾ ਦਿਆਂ ਕੋਈ ਭੂਰ ਸਿੱਟਾ ਕੋਈ ਥਾਂ ਟੁੱਟਦਾ ਮੋਗ ਦਾ ਪਤਾ ਲੱਗ ਜਾਂਦਾ ਆਪਾਂ ਨੂੰ ਲੈ ਵੀਰ ਬਸ ਮੂਹਰਲੇ ਥਾਂ ਵੀ ਚੋਦੇ ਹੋਣੀ ਆ ਠੀਕ ਸੋ ਚਵਾਈ ਦੇਖੋ ਜਮਾਂ 4 ਫੁੱਟ ਪਿੱਛੇ ਬੈਠਾ ਸਿੱਟੇ ਬੜਕ ਪੈਂਦੇ ਮੇਰੇ ਉੱਤੇ ਸਵੇਰ 2 ਨੰਬਰ ਵਾਲੀ ਬੈਠ ਜਾ ਧਾਰਾਂ ਰਹੇਗਾ ਅਸੀਂ ਮਾਰਨ ਕਰਨੀ ਉਹ ਵੀ ਆਪਾਂ ਮਾਰ ਕੇ ਦਿਖਾ ਦਈਆਂ ਧਾਰਾਂ ਧੂਰਾ ਚੰਗਾ ਮਗਰ ਰੱਖਣਾ ਜੀ ਮਾਰਦੇ ਵੀਰੇ ਠੀਕ ਹੈ ਠੀਕ ਹੈ ਇਹ 2 ਨੰਬਰ ਵਾਲੀ ਸੀਗੀ ਧਾਰਾਂ ਮੋੜਨੇ ਭੁੱਲ ਗਏ ਜੀ ਹਾਂਜੀ ਵੀਰੇ 5ਵੇਂ ਨੰਬਰ 'ਤੇ ਆਪਾਂ ਕੱਟੀ ਦੇਖਦੇ ਪਏ ਪਲੂਣ ਨੀਲੀ ਰਾਵੀ ਵਾਲੀ ਅਤੇ ਇਹ ਸੂਈ ਕਿਤੇ ਆ ਠੀਕ ਹੈ ਬੱਚਾ ਇਹਨੇ ਕੀ ਦਿੱਤਾ ਰਾਤ ਨੂੰ ਸੂਈ ਲੱਗ ਜਾ ਕੱਲ੍ਹ ਹੈ ਨਾ ਠੀਕ ਆ ਬੱਚਾ ਪਿੱਛੇ ਕੱਟੀ ਆ ਨਾੜੂਆ ਜਮਾ ਨਾਲ ਆ ਅਤੇ ਸਿੰਘ ਸਾਜ ਬਹੁਤ ਚੰਗਾ ਹੈਗਾ ਅਤੇ ਬੋਲਾ ਫਿਰ ਕਿੰਨਾ ਕੁ ਚੋਇਆ ਪਏ ਇਹਦਾ ਇਹਨੂੰ ਬਾਹਰ ਲਿਆ ਮਾੜਾ ਜਿਹਾ
ਸਰ ਪੰਜਵੇਂ ਨੰਬਰ 'ਤੇ ਝੋਟੀ ਦੇਖ ਸਕਦੇ ਪਲੂਣ ਸੂਈ ਸਵਾਈ ਥਣ ਥੁਣ ਤਾਂ ਗੁਆਰੇ ਦੇ ਫੜੀਆਂ ਵਰਗੇ ਚੱਕੀ ਫਿਰਦੇ ਆ ਥੱਲੇ ਨਿਖੜਵਾਂ ਪੂਰਾ ਸਾਫ਼ ਸੁਥਰਾ ਪਿੱਛੇ ਵੀ ਕੱਟੀ ਆ ਅਤੇ ਦੁੱਧ ਕਿੰਨਾ ਕੁ ਦੇ ਦਿਓ ਵੀਰੇ ਬੋਲੇ ਦਾ ਅੰਦਾਜ਼ਾ ਲੱਗਿਆ ਹੋਊ ਕੁਛ ਵੀਰੇ ਦੁੱਧ ਨੂੰ ਨਾਂਦਰ ਨੇ 11 ਕਿਲੋ ਤੋਂ ਬਾਹਰ ਦੇਣਾ ਚਾਹੀਦਾ 11 ਕਿਲੋ ਤੋਂ ਬਾਅਦ ਇਹ ਬੋਲਾ ਸਟਾਰਟ ਹੋਈ ਆ ਹੁਣ ਠੀਕ ਹੈ ਮਾੜਾ ਜਿਹਾ ਮੂੰਹ ਦਿਖਾ ਦਈਏ ਆਪਾਂ ਸਿੰਗ ਸੁੰਗ ਸੋਹਣਾ ਜਾਵਾਂ ਅਤੇ ਨਿਸ਼ਾਨੀਆਂ ਸਾਰੀਆਂ ਕਵਰ ਕਰਦੀਆਂ ਕੱਟੀ ਇਹਨੇ ਦੇ ਦਿੱਤੀ ਬੱਲੀ ਮਾੜੀ ਜੀ ਅੱਗੇ ਤੋਂ ਪਤਲੀ ਆ ਅਤੇ ਭਾਅ ਫਿਰ ਇਹਦਾ ਕੀ ਕਰਨਾ ਆਪਾਂ ਭਾਅ ਵੀਰੇ 75,000 ਤੋਰਦੇ ਫਿਰ ਲੈ ਜਾ ਅੰਦਰ ਨੂੰ 75,000 ਕੀਤਾ ਵੀਰ ਨੇ ਭਾਅ ਮਾੜੀ ਮੋਟੀ ਗੁਜਾਇਸ਼ ਵੀ ਕਰ ਦੂਗਾ ਕੋਈ ਚੱਕਰ ਵਾਲੀ ਕਾਰਨ ਨਹੀਂ ਥਣ ਲਏ ਵੀ ਸਾਫ਼ ਸੁਥਰੀ ਆ ਅਤੇ ਮੰਨ ਕੇ ਚਲੋ ਵੀ ਅੱਜ ਕੱਲ੍ਹ ਸਾਹ ਨਹੀਂ ਲੀਦਾ ਵੀ ਤਾਂ ਫੀਲਡ 'ਚ ਬਹੁਤ ਆ ਕਿਉਂਕਿ ਵੀਰ ਲੈ ਕੇ ਚੰਗੇ ਸੀਮਨ ਧਰ ਲਏ ਆਪਾਂ ਅਤੇ ਚੰਗੇ ਬੱਚੇ ਤਿਆਰ ਖਾ ਦੂ ਬੀੜ ਤਿਆਰ ਕਰ ਦਿਓ ਅੱਗੇ ਅਤੇ ਹੁਣ ਇਹ ਤਾਂ ਆਪਾਂ ਕਹਿ ਨਹੀਂ ਸਕਦੇ ਵੀ ਫਲਾਨੇ ਦੀ ਹੈ ਕੱਟੀ ਪਿੱਛੇ ਕਾਲੀ ਕੀ ਪਤਾ ਕਾਲੇ ਰੱਬ ਜਾਣਦਾ ਕਿਹੜਾ ਸੀਮਨ ਰਖਾਇਆ ਖੈਰ ਅੱਗੇ ਬੱਚੇ ਚੰਗੇ ਦੇ ਦੂਗੀ ਕਿਉਂਕਿ 75,000 ਦੇ ਵਿੱਚੋਂ ਗੁਜਾਇਸ਼ ਮੌਕੇ ਥੋੜ੍ਹੀ ਨਾਲੇ ਆਪਾਂ ਦੁੱਧ ਪੀਵਾਂਗੇ ਅਤੇ ਨਾਲੇ ਆਪਦੀ ਮਰਜ਼ੀ ਦੇ ਸੀਮਨ ਰਖਾ ਕੇ ਠੀਕ ਹੈ ਚੱਕ ਲਈਆਂ ਮੈਂ ਹਾਂ ਬਾਹਲੀ ਠੰਡੀ ਆ ਠੀਕ ਹੈ ਹਾਂਜੀ ਵੀਰੇ 6ਵੇਂ ਨੰਬਰ 'ਤੇ ਪਲੂਣ ਝੋਟੀ ਆ ਗਈ ਫਿਰ ਇਹਨੂੰ ਸੂਈ ਨੂੰ ਦੇਣ ਕਿੰਨੇ ਹੋ ਗਏ ਬੱਚਾ ਇਹਨੇ ਕੀ ਦਿੱਤਾ ਠੀਕ ਆ ਜੇਰ ਵਗੈਰਾ ਪੈ ਗਈ ਵਧੀਆ ਅਤੇ ਬੋਲਾ ਬੋਲਾ ਫਿਰ ਕਿੰਨਾ ਕੁ ਜੋੜਿਆ ਇਹਦਾ ਸੱਤ ਸਾਢੇ ਸੱਤ ਕਿਲੋ ਬੋਲਾ ਹੈਗਾ ਠੀਕ ਹੈ ਦੁੱਧ ਪਾ ਦੂ 11-12 ਫਿਰ ਆਰਾਮ ਨਾਲ ਠੀਕ ਹੈ ਮੂੰਹ ਮੱਥਾ ਠੀਕ ਹੈ ਠੀਕ ਹੈ ਬਾਕੀ ਔਲ ਵਗੈਰਾ ਭੋਰਾ ਨਹੀਂ ਕਰਦੀ ਵੀਰੇ ਠੀਕ ਹੈ ਜਿਵੇਂ ਆਪਾਂ ਚਾਹੇ ਦੂਜਾ ਤੀਜਾ ਸੂਆ ਮੈਂ ਤੋਨੇ ਥੱਲੇ ਬਹਿ ਕੇ ਠੀਕ ਹੈ ਹਾਂ ਕੋਈ ਭੋਰਾ ਮਤਲਬ ਔਲ ਨਹੀਂ ਕਰਦੀ ਪੈਠ ਪੁੜੇ ਦੀ ਬਣਤਰ ਸੋਹਣੀਆਂ ਥਾਣ ਵਗੈਰਾ ਚੰਗੇ ਨਹੀਂ ਫਿਰਦੇ ਥੱਲੇ ਸਾਫ਼ ਸੁਥਰੇ ਪੂਰਾ ਮੋਟਾ ਸੋਹਣਾ ਥਾਣ ਲੱਗਿਆ ਵਾ ਗੜਬਿਆ ਰੱਖਿਆ ਜਾਵਾਂ ਅਤੇ ਭਾਅ ਫਿਰ ਬਾਈ ਆਪਾਂ ਇਹਦਾ ਕੀ ਕਰਿਆ ਭਾਅ ਵੀ 90,000 ਭਾਅ ਇਹਦਾ 90,000 ਮੂੰਹ ਮੱਥਾ ਚੰਗਾ ਪਿੱਛੇ ਕੱਟਾ ਸੂਈ ਸਵਾਈ ਜੇਰ ਵਗੈਰਾ ਕੰਮ ਡਾਨਾ ਅਤੇ ਅਗਲੇ ਸੂਏ ਨੂੰ ਇਹਨੇ ਕਾਪੀ 40,000 ਦੀ ਵਧਣਾ ਸਿੱਧੀ ਇਹਨੇ ਕਿਉਂਕਿ ਚੰਗੀ ਆ ਪਹਿਲੇ ਸੂਏ ਤਾਂ ਆਪਾਂ ਮੰਨ ਕੇ ਚਲੋ ਪਸ਼ੂ ਲੈਂਦੇ ਹਾਂ ਦੁੱਧ ਵਗੈਰਾ ਦਾ ਘਰੇ ਵਧੀਆ ਸਾਰਦੇ ਹਾਂ ਦੂਜੇ ਸੂਏ ਨੂੰ ਪਸ਼ੂ ਐਡ ਮੜ ਕੇ ਵੱਧ ਜਾਂਦਾ ਹੁੰਦਾ ਅਸਲ ਪਹਿਲਾਂ ਸੂਏ ਝੋਟੀ ਆਪਾਂ ਤਾਂ ਜੋ ਲੈਂਦੇ ਹੁੰਦੇ ਵੀਰ ਸਿੰਗ ਸਾਜ ਦੀ ਸੋਹਣੀ ਆ ਅਤੇ ਕੁਆਲਿਟੀ ਦੇਖੋ ਥਣ ਲੇਵੇਂ ਦੀ ਪੂਰੀ ਸੋਹਣੀ ਸਾਫ਼ ਸੁਥਰੀ ਚੰਗੀ ਆ ਨਿਖੜਵੀਂ ਜਾਵਾਂ ਅਤੇ ਠੰਡੀ ਠੁੰਡੀ ਦੇਖੋ ਕਿਆ ਵਾਤਾ ਜਾਵਾਂ ਸਰ 7ਵੇਂ ਨੰਬਰ 'ਤੇ ਝੋਟੀ ਦੇਖ ਸਕਦੇ ਹੋ ਸੂਈ ਸਵਾਈ ਅਤੇ ਆਪਾਂ ਤੁਹਾਨੂੰ ਧਾਰਾਂ ਦਿਖਾ ਦਈਏ ਪਹਿਲਾਂ ਧਾਰਾਂ ਵਗੈਰਾ ਚੈੱਕ ਕਰ ਲਓ ਧਾਰਾਂ ਧੂਰਾ ਬਹੁਤ ਨਰਮ ਆ ਜਾਵਾਂ ਪਲੂਣ ਕੱਟੀ ਸੂਈ ਸਵਾਈ ਆ ਇਹ ਅੱਗੇ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਉਂਦੇ ਹਾਂ ਮਗਲ ਸਿਰਾਂ 'ਚ ਮਾਰਦੇ ਵੀਰੇ ਥਣ ਵਗੈਰਾ ਚਵਾਈ ਕਰਕੇ ਮਹੀਨੇ 'ਚ ਝੋਟੀ ਬਣਦੀ ਆ ਪਲੂਣ ਜਾ ਕੇ ਬਸ ਤੋਰਦੇ ਵੀਰੇ ਇਹਨੂੰ ਭਾਈ ਦਿਨ ਕਿੰਨੇ ਹੋਇਆ ਸੂਈ ਨੂੰ ਅੱਜ ਚੌਥੇ ਦਿਨ ਬੱਚਾ ਇਹਦੇ ਪਿੱਛੇ ਆ ਗਿਆ ਮੈਂ ਕੱਟਾ ਕੱਟੀ ਠੀਕ ਹੈ ਕੱਟੀ ਵੀ ਮਾੜਾ ਜਿਹਾ ਬੱਲਾ ਜਿਹਾ ਪੈਰ ਆ ਗਿਆ ਬੱਲਾ ਪੈਰ ਵਾਲੇ ਝੋਟੀਆਂ ਚੰਗੀਆਂ ਬਣਦੀਆਂ ਹੁੰਦੀਆਂ ਅਤੇ ਸਿੰਘ ਸੁੰਘ ਬਹੁਤ ਚੰਗਾ ਰਾਜੀ ਬੜੀ ਸਮੀ ਸੁਮੀ ਬਹੁਤ ਆ ਥਣ ਥੁਣ ਵੀ ਚੰਗਾ ਅਤੇ ਕੋਈ ਔਲ ਉਲ ਤਾਂ ਨਹੀਂ ਕਰਦੀ ਵੀਰੇ ਹਾਲੇ ਠੀਕ ਹੈ ਅਤੇ ਥਣ ਤਾਂ ਕਰਮ ਵਾਲੀ ਬਹੁਤ ਚੰਗਾ ਕੱਢਦੀ ਪਈ ਹੈ ਲੇਵਾ ਦਿਖਾ ਦਈਏ ਸਮਾਰ ਕੇ ਆਪਾਂ ਆਹ ਦੇਖੋ ਲੇਵਾ ਲੂਆ ਦਾ ਕਿਆ ਪਤਾ ਸੋਹਣਾ ਸਾਫ਼ ਸੁਥਰਾ ਅਤੇ ਸਵੇਰੇ ਸੀਗੀ 7ਵੇਂ ਨੰਬਰ ਵਾਲੀ ਝੋਟੀ ਤਾਜ਼ੀ ਸੂਈ ਸੋਏ 3 ਦਿਨਾਂ ਦੀ ਥੋੜ੍ਹਾ ਫੋਨ ਜਿਹਾ ਦੇਖ ਕੇ ਜ਼ਰੂਰ ਡਰਦੀ ਪਈ ਹੈ ਅਤੇ ਸਮੀ ਬੜੀ ਰਾਜ ਰੂਜੀ ਕੱਦ ਕੁੱਦ ਬਹੁਤ ਚੰਗਾ ਇਹਦਾ ਪਿੱਛੇ ਇਹਦੀ ਆ ਗਈ ਕੱਟੀ ਹਾਂਜੀ ਵੀਰੇ 7ਵੇਂ ਨੰਬਰ ਵਾਲੀ ਝੋਟੀ ਦਿਖਾਈ ਆਪਾਂ ਅਤੇ ਇਹਦਾ ਭਾਅ ਫਿਰ ਆਪਾਂ ਕੀ ਰੱਖਿਆ ਅੱਛਾ ਰੈਡੀ ਆ 12 ਕਿਲੋ ਦੇ ਦੂਗੀ ਠੀਕ ਹੈ ਸੋ ਫਿਰ ਪਿੰਡ ਕਲਾਲਾ ਤੋਂ ਆਪਾਂ ਜ਼ਿਲ੍ਹਾ ਬਰਨਾਲਾ ਤੋਂ ਕੰਮ ਵੀਡੀਓ ਕਵਰ ਕਰ ਚੁੱਕੇ ਹਾਂ 98784-2064 ਵਪਾਰ ਦਾ ਕੰਮ ਆ ਜਦ ਮਰਜ਼ੀ ਵਿਜਿਟ ਕਰਕੇ ਪਸ਼ੂ ਖਰੀਦ ਸਕਦੇ ਹੋ ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ ਜਲਦ ਮਿਲਦਾ ਕਿਸੇ ਨਵੀਂ ਹੋਰ ਵੀਡੀਓ